ਬਹੁਤ ਹੀ ਸਨਮਾਨਯੋਗ ਦਮਦਮੀ ਟਕਸਾਲ ਦੇ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਜੀ, ਸਤਵੰਤੇ ਸੱਜਣ ਗੁਰੂ ਪਿਆਰੇ ਖਾਲਸਾ ਜੀਓ, ਫਤਿਹ ਪ੍ਰਵਾਨ ਕਰਨਾ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਭਾਈ ਸਾਹਿਬ ਜੀ ਨੇ ਦੱਸਿਆ, ਮੇਰੇ ਇੱਥੇ ਬੋਲਣ ਦਾ ਅੱਜ ਦਾ ਵਿਸ਼ਾ ਜੋ ਹੈ, ਦਮਦਮੀ ਟਕਸਾਲ ਦੁਆਰਾ ਸੰਕਟ ਕਾਲ ਵਿੱਚ ਕੀਤੀ ਸਿੱਖ ਪੰਥ ਦੀ ਅਗਵਾਈ। ਗੁਰੂ ਪਿਆਰੇ ਖਾਲਸਾ ਜੀਓ, ਵਿਸ਼ਾ ਲੰਮੇਰਾ, ਕਿਉਂਕਿ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਹੁਣ ਤੱਕ ਸਮੁੱਚੇ ਇਤਿਹਾਸ ਨੂੰ ਆਪਣੇ ਘੇਰੇ ਵਿੱਚ ਲੈ ਰਿਹਾ, ਪਰੰਤੂ ਕੋਸ਼ਿਸ਼ ਹੋਏਗੀ ਸੀਮਿਤ ਸਮੇਂ ਦੇ ਵਿੱਚ ਆਪ ਜੀ ਨਾਲ ਕੁਛ ਇੰਪੋਰਟੈਂਟ ਫੈਕਟਸ ਨੇ ਜਿਹੜੇ ਉਹ ਗੱਲ ਕਰ ਸਕਾਂ। ਜੇ ਆਪਾਂ ਇਤਿਹਾਸ 'ਤੇ ਨਜ਼ਰ ਮਾਰੀਏ ਤਾਂ ਸਾਨੂੰ ਸਹਿਜੇ ਹੀ ਪਤਾ ਚੱਲਦਾ ਹੈ ਕਿ ਸੰਕਟ ਦਾ ਸਮਾਂ ਜਿਹੜਾ ਉਹ ਇਹ ਨਹੀਂ ਕਿ ਬਹੁਤੇ ਆਪਣੇ ਵਿੱਚੋਂ ਜਿਵੇਂ ਸੱਜਣ ਸਮਝਦੇ ਨੇ ਕਿ ਸੰਨ 84 ਦਾ ਜਾਂ 78 ਦਾ, ਉਸ ਤੋਂ ਪਹਿਲਾਂ ਕਾਠ ਪਾਠ ਦੀਆਂ ਗੱਲਾਂ ਹੋਈਆਂ ਉਹੀ ਸੰਕਟ ਦਾ ਸਮਾਂ ਸੀ। ਗੁਰੂ ਪਿਆਰੇ ਖਾਲਸਾ ਜੀ, ਉਹ ਗੁਰਬਾਣੀ ਅੰਦਰ ਗੁਰੂ ਸਾਹਿਬ ਦੇ ਫੁਰਮਾਨ ਹਨ, ਭਾਈ ਰਾਮਕਲੀਕੀ ਵਾਰ ਦੇ ਵਿੱਚ ਭਾਈ ਸੱਤਾ ਬਲਵੰਤ ਜੀ ਫੁਰਮਾਨ ਕਰਦੇ ਆ, ਨਾਨਕ ਰਾਜ ਚਲਾਇਆ ਸੱਚ ਕੋਤ ਸਤਾਨੀ ਨੀਵਦੈ। ਭਾਈ ਸਾਹਿਬ ਦੱਸ ਰਹੇ ਨੇ ਕਿ ਗੁਰੂ ਸਾਹਿਬ ਜਦੋਂ ਆਪ ਅਕਾਲ ਪੁਰਖ ਪਰਮੇਸ਼ਰ ਗੁਰ ਪਰਮੇਸ਼ਰ ਦੇ ਰੂਪ ਵਿੱਚ ਇਸ ਧਰਤੀ 'ਤੇ ਪ੍ਰਗਟ ਹੁੰਦੇ ਹਨ, ਉਦੋਂ ਉਹਨਾਂ ਨੇ ਆ ਕੇ ਸਭ ਤੋਂ ਪਹਿਲਾਂ ਕਾਰਜ ਕੀ ਕੀਤਾ, ਸੱਚ ਦਾ ਰਾਜ ਨਾਨਕ ਰਾਜ ਸਥਾਪਿਤ ਕੀਤਾ। ਇਹਦੀ ਵਿਆਖਿਆ ਵਿੱਚ ਮੈਂ ਨਹੀਂ ਪਵਾਂਗਾ ਕਿਉਂਕਿ ਸਮੇਂ ਦੀ ਘਾਟ ਹੈ। ਨਾਨਕ ਰਾਜ ਜਿਹੜਾ ਸਥਾਪਿਤ ਹੋਇਆ, ਭਾਈ ਰਤਨ ਸਿੰਘ ਭੰਗੂ ਜੀ ਨੇ ਬੜਾ ਸੁੰਦਰ ਸ੍ਰੀ ਗੁਰੂ ਪੰਥ ਪ੍ਰਕਾਸ਼ ਦੇ ਵਿੱਚ ਇਸਦਾ ਵਿਖਿਆਨ ਪ੍ਰਗਟ ਕੀਤਾ। ਉਹਨਾਂ ਨੇ ਕਲਮਬੰਦ ਕੀਤਾ, ਕਹਿੰਦੇ ਜਦੋਂ ਕੈਪਟਨ ਮਰੇ ਉਹਨਾਂ ਨੂੰ ਪੁੱਛਦਾ ਵੀ ਤੁਹਾਡਾ ਰਾਜ, ਤੁਸੀਂ ਰਾਜ ਦਾ ਦਾਅਵਾ ਕਰਦੇ ਹੋ ਵੀ ਤੁਹਾਡਾ ਰਾਜ ਕਦੋਂ ਸਥਾਪਿਤ ਹੋਇਆ, ਤਾਂ ਭਾਈ ਸਾਹਿਬ ਨੇ ਬੜੀਆਂ ਸੁੰਦਰ ਜਿਹੜੀਆਂ ਲਾਈਨਾਂ ਲਿਖੀਆਂ, ਕਹਿੰਦੇ ਅਤੇ ਸਹਿ ਬਾਤ ਮੈਂ ਐਸੇ ਕਹੀ, ਮਰੀ ਪੁੱਛ ਰਿਹਾ ਕੈਪਟਨ ਮਰੇ, ਸਿੰਘਨ ਪਤਸ਼ਾਹੀ ਸ਼ਾਹੇ ਸੱਚਾ ਦਈ, ਮਰੀ ਕਹਿਓ ਸ਼ਾਹ ਸੱਚਾ ਕੋਏ, ਅਸਾਂ ਕਹਿਓ ਸ਼ਾਹ ਨਾਨਕ ਜੋਏ। ਲੰਮਾ ਪ੍ਰਸੰਗ ਹੈ, ਗੁਰੂ ਨਾਨਕ ਸਾਹਿਬ ਨੇ ਰਾਜ ਕਿਵੇਂ ਸਥਾਪਿਤ ਕੀਤਾ, ਸਾਡੇ ਹਿਸਟੋਰੀਕਲ ਸੋਰਸਿਸ ਵੀ ਦੱਸ ਰਹੇ ਹੈ, ਗੁਰਬਾਣੀ ਦੇ ਅੰਦਰ ਵੀ ਸਿੱਖ ਰਾਜ ਦੀ ਜਿਹੜੀ ਵਿਆਖਿਆ ਹੈ ਉਹ ਬਾਖੂਬੀ ਮਿਲਦੀ ਹੈ। ਮੈਂ ਆਪਣੀ ਜਿਹੜੀ ਵਿਸ਼ਾ ਹੈ ਇਸ ਦੇ ਵੱਲ ਵੱਧਦਾ ਹੋਇਆ ਸਿਰਫ ਆਪ ਜੀ ਦਾ ਧਿਆਨ ਇਸ ਵੱਲ ਇਸ ਪਾਸੇ ਲੈ ਕੇ ਜਾਣਾ ਚਾਹ ਰਿਹਾ ਕਿ ਗੁਰੂ ਨਾਨਕ ਸਾਹਿਬ ਨੇ ਜਦੋਂ ਬਾਬਰ ਨੂੰ ਜਾਬਰ ਕਿਹਾ, ਬਾਬਰ ਦੇ ਜਿਹੜੇ ਉਹਨੇ ਜ਼ੁਲਮ ਕੀਤੇ ਉਹਨਾਂ ਨੂੰ ਮੁੱਖ ਰੱਖਦੇ ਹੋਏ ਬਾਬਰ ਬਾਣੀ ਜਦੋਂ ਉਚਾਰੀ, ਉਹਦੇ ਵਿੱਚ ਜਦੋਂ ਗੁਰੂ ਨਾਨਕ ਸਾਹਿਬ ਨੇ ਬਾਬਰ ਦੇ ਪ੍ਰਤੀ ਆਪਣੇ ਜਿਹੜਾ ਰੋਸ ਸੀ ਉਹ ਜ਼ਾਹਰ ਕੀਤਾ, ਤਾਂ ਉਸ ਸਮੇਂ ਤੋਂ ਲੈ ਕੇ ਬਾਬੇ ਕੇ ਅਤੇ ਬਾਬਰ ਕੇ ਦਿਆਂ ਦੇ ਵਿੱਚ ਜਿਹੜਾ ਸਿੱਧੀ ਟੱਕਰ ਉਹ ਆਰੰਭ ਹੁੰਦੀ ਹੈ, ਜਿਹੜੀ ਕਿ ਪਹਿਲਾਂ ਬੇਸ਼ੱਕ ਸਿਧਾਂਤਕ ਰੂਪ ਵਿੱਚ ਵੀ ਰਹੀ ਹੋਵੇ ਪਰੰਤੂ ਉਹ ਅਮਲੀ ਪੱਧਰ ਤੱਕ ਪਹੁੰਚਦੀ ਹੋਈ ਸਾਡੇ ਕੋਲ ਆਉਂਦੇ ਜਿਹੜੇ ਨਿਸ਼ਾਨ ਨੇ, ਸਾਡੇ ਕੋਲ ਆਉਂਦੇ ਜਿਹੜੇ
ਰੂਫ ਨੇ, ਉਹ ਗੁਰੂ ਸਾਹਿਬ ਦੀਆਂ ਚਾਰ ਜੰਗਾਂ, ਛੇਵੇਂ ਪਾਤਸ਼ਾਹ ਦੀਆਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਚੌਦਾਂ ਜੰਗਾਂ, ਉਸ ਤੋਂ ਬਾਅਦ ਨਿਰੰਤਰ ਸਰਕਾਰਾਂ ਨਾਲ ਜਿਹੜੀ ਜੰਗ ਅੱਜ ਵੀ ਜਾਰੀ ਹੈ, ਉਹ ਉਸੇ ਹੀ ਮੁੱਢ ਦਾ ਪ੍ਰਤੀਕਰਮ ਹੈ। ਸੋ ਬਾਬਰ ਬਾਣੀ ਨੂੰ ਲੈ ਕੇ ਹਿੰਦੁਸਤਾਨ ਦੀ ਸਰਕਾਰ ਨੇ ਜਦੋਂ 20ਵੀਂ ਸਦੀ ਦੇ ਵਿੱਚ ਇਹ ਕਹਿਣਾ ਸ਼ੁਰੂ ਕੀਤਾ ਕਿ ਗੁਰੂ ਨਾਨਕ ਸਾਹਿਬ ਰਾਸ਼ਟਰਵਾਦੀ ਸੀਗੇ, ਗੁਰੂ ਨਾਨਕ ਸਾਹਿਬ ਦੇਸ਼ ਭਗਤ ਸੀਗੇ, ਇਹ ਸਾਰੀਆਂ ਚੀਜ਼ਾਂ ਲਿਖਤਬੱਧ ਨੇ, ਕਲਮਬੱਧ ਹੋਈਆਂ ਹੋਈਆਂ। ਮੈਂ ਕੋਈ ਵੀ ਤੱਥ, ਕੋਈ ਵੀ ਘਟਨਾ ਆਪਣੇ ਕੋਲੋਂ ਨਹੀਂ ਇਸ ਵਿਅਕਤੀ ਦੇ ਵਿੱਚ ਦਰਜ ਕੀਤੀ। ਭਾਈ ਅਜਮੇਰ ਸਿੰਘ ਦੀਆਂ ਲਿਖਤਾਂ ਸੰਗਤਾਂ ਨੇ ਜੇ ਦੇਖੀਆਂ ਹੋਣ, ਪੜ੍ਹੀਆਂ ਹੋਣ, ਉਹਨਾਂ ਨੇ ਬਾਖੂਬੀ ਇਹਦੇ ਵਿੱਚ ਬਿਆਨ ਕੀਤਾ। ਸਰਦਾਰ ਨਾਰਾਇਣ ਸਿੰਘ ਨਨਕਾਣਾ ਸਾਹਿਬ ਦੇ ਮੈਨੇਜਰ ਰਹੇ 15 ਸਾਲ, ਉਹਨਾਂ ਦੇ ਉੱਤੇ ਐਮਫਿਲ ਕੀਤੀ ਸੀ ਮੈਂ, ਅਤੇ ਮੈਨੂੰ ਉਦੋਂ ਮੌਕਾ ਮਿਲਿਆ ਸੀਗਾ ਉਹਨਾਂ ਦੀ ਲਾਈਫ ਪੜ੍ਹਨ ਦਾ, ਅਤੇ ਉਹਦੇ 'ਤੇ ਇੱਕ ਕਿਤਾਬ ਵੀ ਪ੍ਰਕਾਸ਼ਿਤ ਕੀਤੀ ਆ। ਉਹਨਾਂ ਨੇ ਇੱਕ ਕਿਤਾਬ ਲਿਖੀ ਹੈ ਕਿਉਂਕਿ ਤੋ ਵੈਸਾ ਹੋ, ਉਹਦੇ ਵਿੱਚ ਬਹੁਤ ਸੁੰਦਰ ਬਾਖੂਬੀ ਉਹਨਾਂ ਨੇ 84 ਦੇ ਸਾਰੇ ਪ੍ਰਤੀਕਰਮ ਸੀ ਜਿਹੜੇ, 84 ਨੂੰ ਲੈ ਕੇ ਸਾਰੀ ਜਿਹੜਾ ਘਟਨਾਕ੍ਰਮ ਹੋਇਆ ਸੀ, ਉਹ ਉਹਨਾਂ ਨੇ ਲਿਖਤ ਵਿੱਚ ਉਹਨੂੰ ਅੰਕਿਤ ਕੀਤਾ ਸੀਗਾ। ਸੋ ਮੇਰਾ ਇਸ ਪਰਚੇ ਦਾ ਆਧਾਰ ਵਿਦਵਾਨਾਂ ਦੀਆਂ ਲਿਖਤਾਂ ਹੀ ਹਨ, ਉਹਨਾਂ ਦੇ ਆਧਾਰ 'ਤੇ ਮੈਂ ਜਿਹੜੀਆਂ ਗੱਲਾਂ ਨੇ ਉਹ ਪੇਪਰ ਦੇ ਵਿੱਚ ਕੀਤੀਆਂ। ਗੁਰੂ ਨਾਨਕ ਸਾਹਿਬ ਨੂੰ ਜਦੋਂ ਕਿ ਜਗਤ ਗੁਰੂ ਪਰਵਾਨਿਆ ਜਾਂਦਾ ਸੀਗਾ, ਹਿੰਦੂ ਆਪਣਾ ਗੁਰੂ ਕਹਿੰਦੇ ਸਨ, ਮੁਸਲਮਾਨ ਆਪਣਾ ਪੀਰ ਕਹਿੰਦੇ ਸਨ, ਪਰੰਤੂ ਫਿਰ ਵੀ ਜਿਹੜਾ ਗੁਰੂ ਨਾਨਕ ਸਾਹਿਬ ਦਾ ਉਦੇਸ਼ ਸੀ, ਸਗਲ ਸਮੂਹ ਲੈ ਉਧਰੇ ਨਾਨਕ, ਜਾਂ ਜਿਨੀ ਨਾਮ ਧਿਆਇਆ ਗਏ ਮਸਕ ਤੇ ਘਾਲ, ਨਾਨਕ ਤੇ ਮੁੱਖ ਉਜਲੇ ਕੇਤੀ ਛੁੱਟੀ ਨਾਲ। ਕੇਤੀ ਛੁੱਟੀ ਨਾਲ ਦਾ ਜਿਹੜਾ ਸਿਧਾਂਤ ਗੁਰੂ ਸਾਹਿਬ ਆਪਣੀ ਬਾਣੀ ਵਿੱਚ ਦੱਸ ਰਹੇ ਨੇ, ਸਾਨੂੰ ਦੇ ਰਹੇ ਨੇ, ਉਸ ਸਿਧਾਂਤ ਨੂੰ ਅਮਲੀ ਜਾਮਾ ਜਦੋਂ ਪਹਿਨਾਇਆ, ਗੁਰੂ ਸਾਹਿਬ ਨੇ ਨੀਵਿਆਂ ਨੂੰ ਆਪਣੇ ਗੱਲ ਆਇਆ, ਤਾਂ ਜਿਹੜੀ ਉੱਚ ਸ਼੍ਰੇਣੀ ਬ੍ਰਾਹਮਣ ਸ਼੍ਰੇਣੀ ਸੀਗੀ, ਉਹਨਾਂ ਨੇ ਗੁਰੂ ਸਾਹਿਬ ਦੇ ਇਸ ਜਿਹੜੇ ਸਟੈਪ ਨੂੰ ਉਹ ਪ੍ਰਵਾਨ ਨਾ ਕੀਤਾ ਕਿ ਆਪਣੇ ਆਪ ਦੇ ਵਿੱਚ ਜਜ਼ਬ ਕਰਨ ਦੀਆਂ, ਸਿੱਖ ਧਰਮ ਨੂੰ ਆਪਣੇ ਆਪ ਦੇ ਵਿੱਚ ਐਬਜ਼ਾਰਬ ਕਰਨ ਦੀਆਂ ਜਿਹੜੀਆਂ ਕੂਟਨੀਤਿਕ ਚੱਲਣੀਆਂ ਸ਼ੁਰੂ ਹੋ ਗਏ। ਮੁਗਲਾਂ ਦਾ ਰਾਜ ਆਇਆ ਤਾਂ ਗੁਰੂ ਅਰਜਨ ਪਾਤਸ਼ਾਹ ਨੂੰ ਸ਼ਹੀਦ ਕੀਤਾ ਗਿਆ। ਗੁਰੂ ਹਰਗੋਬਿੰਦ ਸਾਹਿਬ ਦੁਆਰਾ ਅਕਾਲ ਤਖ਼ਤ ਸਾਹਿਬ ਦੀ ਸਿਰਜਣਾ, ਮੀਰੀ ਪੀਰੀ ਦੀ ਜਿਹੜਾ ਕੰਸੈਪਟ ਆ ਉਹ ਸਾਡੇ ਸਾਹਮਣੇ ਆਉਂਦਾ। ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ, ਮੈਂ ਵਿੱਚ ਛੱਡਦਾ ਜਾ ਰਿਹਾ, ਸਿਫਤ ਕਰਦਾ ਜਾ ਰਿਹਾ, ਸਿਰਫ ਇਸ਼ਾਰੇ ਮਾਤਰ ਗੱਲਾਂ ਨੇ, ਕਿਉਂਕਿ ਮੇਨ ਥੀਮ ਦਮਦਮੇ ਟਕਸਾਲ ਦਾ ਹੈ। ਤਾਂ ਅਕਾਲ ਤਖ਼ਤ ਸਾਹਿਬ ਦੀ ਸਿਰਜਣਾ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਟਾਈਮ ਆਉਂਦਾ, ਤਾਂ ਉਹਨਾਂ ਨੂੰ ਵੀ ਉਹਨਾਂ ਦੀ ਪਵਿੱਤਰ ਸ਼ਹਾਦਤ ਨੂੰ ਆਪਣੇ ਆਪ ਦੇ ਵਿੱਚ ਐਬਜ਼ਾਰਬ ਕਰਨ ਤੋਂ ਵੀ ਬ੍ਰਾਹਮਣ ਜਿਹੜਾ ਉਹ ਪਿੱਛੇ ਨਹੀਂ ਰਿਹਾ। ਅੱਜ ਮਾਫ਼ ਕਰਨਾ, ਅਸੀਂ ਵੀ ਬੜੇ ਉਤਸ਼ਾਹ ਨਾਲ, ਬੜੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹਾਦਤ ਦਾ ਪੁਰਬ ਆਉਂਦਾ, ਅੱਜ ਅਸੀਂ ਵੀ ਬੜੇ ਪ੍ਰੇਮ ਦੇ ਵਿੱਚ, ਕਹਿ ਲਓ ਉਤਸ਼ਾਹ ਦੇ ਵਿੱਚ ਨਾਅਰੇ ਲਾਉਂਦੇ ਹਾਂ, ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ। ਉਹ ਭਲੇ ਉਹ ਹਿੰਦ ਦੀ ਚਾਦਰ ਨਹੀਂ, ਇਹ ਸਾਡੇ ਦੇ ਉੱਤੇ ਸਾਡੀ ਮਾਨਸਿਕਤਾ ਦੇ ਵਿੱਚ ਇਹ ਚੀਜ਼ਾਂ ਬਿਠਾਈਆਂ ਗਈਆਂ ਸਰਕਾਰਾਂ ਦੁਆਰਾ, ਕਿਉਂਕਿ ਇਹ ਸਾਨੂੰ, ਕਿਉਂ ਹਿੰਦੂ ਆਪਣਾ ਹਿੰਦੂ ਕਰਨ ਸਾਡੇ ਦੇ ਸਾਨੂੰ ਐਬਜ਼ਾਰਬ ਕਰਨ ਲਈ ਜਿਹੜੀਆਂ ਇਹ ਚੀਜ਼ਾਂ ਚੱਲਦੀਆਂ ਰਹੀਆਂ। ਕਵੀ ਸੈਨਾਪਤ ਹੋਏ ਨੇ, ਉਹਨਾਂ ਨੇ ਸ੍ਰੀ ਗੁਰੂ ਸੋਭਾ ਬੜਾ ਸੁੰਦਰ ਗ੍ਰੰਥ ਲਿਖਿਆ, ਉਹਦੇ ਵਿੱਚ ਇਹ ਬੜਾ ਉਹਨਾਂ ਨੇ ਇਸ ਚੀਜ਼ ਦਾ ਅਨਾਲਿਸਿਸ ਪੇਸ਼ ਕੀਤਾ। ਕਹਿੰਦੇ, ਪ੍ਰਗਟ ਪਏ ਗੁਰ ਤੇਗ ਬਹਾਦਰ ਸਗਲ ਸਿਸ਼ਟ ਪੈ ਢਾਪੀ ਚਾਦਰ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੈ ਜਿਹੜੀ, ਉਹ ਕੇਵਲ ਹਿੰਦੁਸਤਾਨ ਦੀ ਲਈ ਨਹੀਂ, ਉਹ ਸਗਲ ਸ੍ਰਿਸ਼ਟੀ ਦੀ ਲਈ ਸੀਗੀ। ਪਰੰਤੂ ਅਸੀਂ ਉਹਨਾਂ ਦੀ, ਤੂੰ ਸੁਲਤਾਨ ਕਹਾ ਹੋ ਮੀਆਂ ਤੇਰੀ ਕਵਨ ਵਡਾਈ, ਇਹ ਤਾਂ ਉਹ ਗੱਲ ਹੋ ਗਈ, ਹੋਵੇ ਸੁਲਤਾਨ ਕਹਾ ਉਹਨੂੰ ਕਹੀਏ ਮੀਆਂ, ਅਤੇ ਇਸੇ ਤਰ੍ਹਾਂ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਬੜਾ ਛੋਟਾ ਕਰਕੇ ਅਸੀਂ ਬਿਆਨ ਕਰਦੇ ਹਾਂ। ਮੇਰਾ ਖਿਆਲ ਹੈ ਇਸ ਗੱਲ 'ਤੇ ਅਸੀਂ ਪਹਿਰਾ ਦੇਵਾਂਗੇ। ਤਾਂ ਇਸ ਸਮਾਂ ਆਉਂਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਤਾਂ ਉਸ ਟਾਈਮ 'ਤੇ ਵੀ ਗੁਰੂ ਸਾਹਿਬ ਨੇ 14 ਜੰਗ ਸਰਕਾਰਾਂ ਨਾਲ ਲੜੇ,
ਉਦੋਂ ਬਾਅਦ ਵੀ ਆਪਣਾ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਟਾਈਮ ਆਉਂਦਾ, ਉਹਨਾਂ ਤੋਂ ਬਾਅਦ ਖਾਲਸਾ ਰਾਜ ਦੀ ਸਥਾਪਤੀ ਹੁੰਦੀ ਹੈ। ਖਾਲਸਾ ਰਾਜ ਦੀ ਸਥਾਪਤੀ ਬੇਸ਼ੱਕ ਥੋੜ੍ਹ ਚਿਰ ਲਈ ਸੀ, ਪਰੰਤੂ ਉਸ ਰਾਜ ਨੇ ਆਪਣੇ ਪੰਥ ਦੇ ਅੰਦਰ ਪਾਤਸ਼ਾਹੀ ਦਾਵਾ, ਖਾਲਸਾ ਰਾਜ ਦਾ ਦਾਵਾ ਜਿਹੜਾ ਉਹ ਐਸਾ ਮਾਨਸਿਕਤਾ ਦੇ ਅੰਦਰ, ਸਿੰਘਾਂ ਦੇ ਅੰਦਰ ਭਰਿਆ ਕਿ ਉਹ ਅੱਜ ਤੱਕ ਨਹੀਂ ਜਾਇਆ। ਇਹਦੇ ਪ੍ਰਸੰਗ ਦੇ ਵਿੱਚ ਭੰਗੂ ਫਿਰ ਇੱਕ ਥਾਂ ਲਿਖਦੇ ਆ, ਕਹਿੰਦੇ ਖਾਲਸੋ ਹੋਵੇ ਖੁਦ ਖੁਦਾ ਜਿਮ ਖੂਬੀ ਖੂਬ ਖੁਦਾਏ, ਆਨ ਨਾ ਮਾਨਾ ਆਨ ਕੀ ਇੱਕ ਸੱਚਾ ਬਿਨ ਪਾਤਸ਼ਾਹ। ਐਸਾ ਜਿਹੜਾ ਖਾਲਸਾਈ ਪਾਤਸ਼ਾਹ, ਐਸਾ ਜਿਹੜਾ ਖਾਲਸਾਈ ਦਾਵਾ ਭੰਗੂ ਨੇ ਪੇਸ਼ ਕੀਤਾ, ਉਸ ਟਾਈਮ ਸਿੰਘਾਂ ਦੇ ਮਨਾਂ ਦੇ ਵਿੱਚ ਉਹ ਅੰਕਿਤ ਹੋਇਆ ਹੋਇਆ ਸੀਗਾ। ਤਾਂ ਉਸ ਦਾਅਵੇ ਦੇ ਅਧੀਨ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਹਿੰਦੂ ਧਰਮ ਦੇ ਜਿਹੜੇ ਰੱਖਿਅਕ, ਹਿੰਦੂ ਕੌਮ ਦੇ ਨਾਇਕ ਜਿਹੜਾ ਉਹ ਪੇਸ਼ ਕੀਤਾ ਜਾਣ ਲੱਗਾ। ਸਮਾਂ ਲੰਘਿਆ ਤਾਂ ਹਿੰਦੂ ਧਾਰਮਿਕ ਲਹਿਰਾਂ, ਆਰਿਆ ਸਮਾਜੀ ਲਹਿਰ ਚੱਲੀ, ਬ੍ਰਹਮੋ ਸਮਾਜ ਲਹਿਰ ਚੱਲੀ, ਇਹਨਾਂ ਦੇ ਵਿੱਚ ਵੀ ਸਿੱਖਾਂ ਨੂੰ ਜਿਹੜਾ ਉਹ ਹਿੰਦੂ ਪੇਸ਼ ਕੀਤਾ ਜਾਣ ਲੱਗਿਆ। 20ਵੀਂ ਸਦੀ ਦੇ ਵਿੱਚ ਗਾਂਧੀ ਨੇ ਧਰਮ ਦੇ ਬੈਨਰ ਹੇਠ, ਸੱਭਿਆਚਾਰ ਦੇ ਬੈਨਰ ਹੇਠ, ਵਿਵੇਕਾਨੰਦ ਨੇ, ਇਹਨਾਂ ਨੇ ਬੜੀਆਂ ਕੋਸ਼ਿਸ਼ਾਂ ਕੀਤੀਆਂ। ਸਮਾਂ ਆਇਆ, ਭਾਈ ਸਾਹਿਬ ਭਾਈ ਕਾਨ ਸਿੰਘ ਨਾਭਾ ਜੀ ਨੇ ਜਵਾਬ ਦਿੱਤਾ ਹਮ ਹਿੰਦੂ ਨਾ ਹੀ ਪੁਸਤਕ ਦੇ ਰਾਹੀਂ, ਉਸ 'ਤੇ ਬੜੀ ਚਰਚਾ ਹੋਈ ਹੈ। ਉਦੋਂ ਬਾਅਦ ਜਦੋਂ ਉਹਨਾਂ ਤੋਂ ਬਾਅਦ ਟਾਈਮ ਆਉਂਦਾ 61-62 ਦਾ, 78 ਦਾ, ਜਦੋਂ ਜਿਹੜੀ ਸਰਕਾਰ ਦੇ ਨਾਲ ਸਿੱਧੀ ਦਮਦਮੀ ਟਕਸਾਲ ਨੇ ਟੱਕਰ ਲਈ, ਮੈਨੂੰ ਪਰਚੀ ਦਾ ਇਸ਼ਾਰਾ ਹੋ ਗਿਆ, ਮੈਂ ਤਾਂ ਥੋੜ੍ਹਾ ਜਿਹਾ ਸਕਿੱਪ ਕਰਦਾ ਜਾ ਰਿਹਾ ਚੀਜ਼ਾਂ, ਪਰੰਤੂ ਭਾਈ ਸਾਹਿਬ ਨੂੰ ਬੇਨਤੀ ਕਰਦਾ, 25 ਪੇਜਿਸ ਦਾ ਪੇਪਰ ਹੈ, ਮਹੀਨਾ ਲਾ ਕੇ ਲਿਖਿਆ, ਜੇ ਇੱਥੇ ਆਪ ਜੀ ਕੋਲ ਆਪਣੇ ਵਾਲ ਵਾਲੇ ਸਾਂਝੇ ਹੀ ਨਾ ਕਰ ਸਕੇ ਤਾਂ ਫਿਰ ਫਾਇਦਾ ਵੀ ਕੀ ਸੈਮੀਨਾਰ ਦਾ। ਸੋ ਮੈਂ ਬਾਬਾ ਜੀ ਤੋਂ ਗੁਸਾਖੀ ਮੰਗਦਾ, ਪਹਿਲੀ ਮਾਫ਼ੀ ਮੰਗਦਾ, 5-7 ਮਿੰਟ ਮੈਂ ਜ਼ਰੂਰ ਲਵਾਂਗਾ। ਮੈਂ ਬੇਨਤੀ ਨਹੀਂ ਕਰਾਂ ਵੀ ਇਹ ਕੇਵਲ ਸਾਡੇ ਇਤਿਹਾਸ ਨਾਲ ਜਾਂ ਸਾਡੇ ਸਰਕਾਰਾਂ ਨੇ ਸਾਡੇ ਲੋਕਾਂ ਰਾਹੀਂ ਜਿਹੜੇ ਅੰਦਰ ਵੜ ਕੇ ਇਹ ਚੀਜ਼ਾਂ ਨਹੀਂ ਕੀਤੀਆਂ, ਬਲਕਿ ਹਾਂਜੀ ਹਾਂਜੀ ਟਕਸਾਲ ਦੀ ਸਰ ਪਿੱਠਭੂਮੀ ਬਣੀ ਹੈ, ਸਾਡੇ ਜਿਹੜੇ ਅਕਾਦਮਿਕ ਪੱਧਰ ਦੇ ਉੱਤੇ ਵੀ ਇਹ ਹਮਲੇ ਸਾਡੇ ਹੁੰਦੇ ਰਹੇ ਆ, ਜਿਹੜਾ ਸੰਕਟ ਜਿਹੜਾ ਸਾਨੂੰ ਅਕਾਦਮਿਕ ਪੱਧਰ 'ਤੇ ਵੀ ਝੱਲਣਾ ਪਿਆ। ਸਾਡੇ ਵਿਦਵਾਨਾਂ ਨੇ ਵੀ ਸਿੱਖ ਲਹਿਰ ਨੂੰ ਨਾ ਬਚਾਉਂਦੇ ਜਾਂ ਕੂਟਨੀਤੀ ਬਸ ਜਾਂ ਅਗਿਆਨਤਾ ਬਸ ਇਹਨੂੰ ਨਵੇਂ ਮੋੜ ਦਿੱਤੇ। ਗੱਲ ਜਦੋਂ ਆਉਂਦੀ ਹੈ ਬਾਬਾ ਦੀਪ ਸਿੰਘ ਦੇ ਟਾਈਮ ਦੀ, ਟਕਸਾਲ ਦੀ ਸ਼ੁਰੂਆਤ ਹੁੰਦੀ ਹੈ, ਬਾਬਾ ਦੀਪ ਸਿੰਘ ਜੀ ਆਪਣੀ ਸ਼ਹਾਦਤ ਦਿੰਦੇ ਆ, ਬਾਬਾ ਗੁਰਬਖਸ਼ ਸਿੰਘ ਜੀ ਦਿੰਦੇ ਆਪਣੀ ਸ਼ਹਾਦਤ, ਉਹ ਸਾਰੀਆਂ ਗੱਲਾਂ ਆਪਾਂ ਸੁਣਦੇ ਵੀ ਆਏ ਹਾਂ ਅਤੇ ਇੱਥੇ ਵੀ ਹੋ ਰਹੀਆਂ ਨੇ। ਇੰਪੋਰਟੈਂਟ ਜਿਹੜੀ ਗੱਲ ਹੈ, ਸੰਤ ਸੁੰਦਰ ਸਿੰਘ ਜੀ ਦਾ ਜਦੋਂ ਟਾਈਮ ਆਉਂਦਾ ਹੈ, ਜਦੋਂ ਅੱਜ ਦਾ ਜਿਹੜਾ ਟਕਸਾਲ ਦਾ ਜਿਹੜਾ ਆਪਾਂ ਦੇਖ ਰਹੇ ਹਾਂ ਜਿਹੜਾ ਮੁਹਾਂਦਰਾ, ਉਹ ਸੰਤ ਸੁੰਦਰ ਸਿੰਘ ਜੀ ਦੇ ਟਾਈਮ 'ਤੇ ਇਹ ਵੱਜਦਾ, ਤਾਂ ਸੰਤ ਸੁੰਦਰ ਸਿੰਘ ਜੀ ਦੀ ਸੰਕਟ ਸਮਾਂ ਜਿਹੜਾ ਉਹਨਾਂ ਦੇ ਟਾਈਮ 'ਤੇ ਬੜਾ ਸੰਕਟ ਦਾ ਸਮਾਂ ਚੱਲਿਆ, ਉਹ ਕਿਉਂਕਿ ਲਹਿਰਾਂ ਚੱਲੀਆਂ, ਲਹਿਰਾਂ ਦੇ ਦਰਮਿਆਨ ਜਿਹੜੀ ਸਾਕਾ ਨਨਕਾਣਾ ਸਾਹਿਬ ਦਾ ਜਿਹੜਾ ਸਾਕਾ ਹੋਇਆ, ਉਹ ਸੰਤਾਂ ਨੇ ਆਪਣੀ ਅੱਖੀਂ ਡਿੱਠਾ। ਉਸ ਸਮੇਂ ਦੇ ਅੰਦਰ ਤਕਰੀਬਨ 150 ਸਿੰਘ ਜਿਹੜੇ ਆ ਉਹ ਨਿਹੱਥੇ ਨਾਰਾਇਣ ਮਹੰਤ ਦੁਆਰਾ ਜਿਹੜੇ ਆ ਉਹ ਸ਼ਹੀਦ ਕੀਤੇ ਗਏ। ਭਾਈ ਲਛਮਣ ਸਿੰਘ ਜੀ ਨੂੰ ਜੰਡ ਦੇ ਰੁੱਖ ਨਾਲ ਸਾੜਿਆ ਗਿਆ, ਉਹਨਾਂ ਰੁੱਖ ਦੇ ਨਾਲ ਬੰਨ ਕੇ, ਉਹ ਨਜ਼ਾਰਾ ਸੰਤ ਸੁੰਦਰ ਸਿੰਘ ਜੀ ਨੇ ਆਪਣੀ ਅੱਖੀਂ ਡਿੱਠਾ। ਡਾਕਟਰ ਸ਼ੇਰ ਸਿੰਘ ਹੋਏ ਨੇ, ਬਹੁਤ ਹੀ ਫਿਲੋਸਫਰ ਸਿੱਖ ਧਰਮ ਦੇ ਹੈਗੇ ਨੇ, ਉਹਨਾਂ ਨੇ ਆਪਣੀ ਪੁਸਤਕ ਸੰਤ ਸੁੰਦਰ ਸਿੰਘ ਜੀ ਦਾ ਜੀਵਨ ਲਿਖਿਆ, ਉਸ ਪੁਸਤਕ ਦੇ ਵਿੱਚ ਬਾਖੂਬੀ ਡਿਟੇਲਸ ਜਿਹੜੀਆਂ ਉਹ ਲਿਖੀਆਂ, ਸੰਤ ਜੀ ਨੇ ਕਿਵੇਂ ਸਾਕਾ ਨਨਕਾਣਾ ਸਾਹਿਬ ਦੇਖਿਆ ਅਤੇ ਉਸ ਸਾਕੇ ਦੇ ਜਿਹੜੇ ਦ੍ਰਿਸ਼ ਨੇ ਉਹ ਸੰਤ ਜੀ ਨੇ ਪੇਸ਼ ਕੀਤੇ ਕਿ ਕਿਵੇਂ ਉੱਥੇ ਦਰਸ਼ਨੀ ਡਿਊਟੀ ਦੇ ਵਿੱਚ ਵਰਾਂਡੇ ਦੀ ਜਿਹੜੇ ਬਾਹਰ ਜਿਹੜੇ ਸਰੀਰਾਂ ਦਾ
ਟੁੱਟੇ ਹੋਏ ਫੱਟਿਆਂ ਦੇ ਉੱਤੇ ਪਏ ਸੀਗੇ, ਜਿਨ੍ਹਾਂ ਉੱਪਰ ਖੂਨ ਜੰਮਿਆ ਹੋਇਆ ਸੀ। ਐਨ ਪ੍ਰਤੀਤ ਹੁੰਦਾ ਸੀ ਜਿਵੇਂ ਤੇਜ਼ ਧਾਰ ਦੇ ਟੋਕੇ ਨਾਲ ਸਰੀਰ ਵੱਢੇ ਗਏ ਹੋਣ। ਗੰਡਾਸੇ ਦੇ ਬਹੁਤ ਸਾਰੇ ਵੱਢੇ ਹੋਏ ਗੰਡਾਸੇ ਦੁਆਰਾ ਬਹੁਤ ਸਾਰੇ ਵੱਢੇ ਹੋਏ ਅੰਗਾਂ ਦੇ ਅੰਗ ਪਏ ਸੀ, ਜਿਨ੍ਹਾਂ ਦੇ ਵਿੱਚ ਮਾਸ ਦੇ ਟੋਟੇ ਐਂ ਫਸੇ ਹੋਏ ਸੀ ਜਿਵੇਂ ਝਟਕਾਈ ਦੇ ਫੱਟੇ ਉੱਤੇ ਜਿਵੇਂ ਮਾਸ ਦੇ ਟੋਟੇ ਪਏ ਹੁੰਦੇ ਹਨ। ਇਸ ਤਰ੍ਹਾਂ ਦੇ ਬਚਨ ਜਿਹੜੇ ਆ ਉਹ ਉਹਨਾਂ ਦੀ ਕਿਤਾਬ ਵਿੱਚੋਂ ਉਹ ਸੀਨ ਮਿਲਦੇ ਨੇ। ਜਦੋਂ ਮੋਰਚਾ ਗੁਰੂ ਕਾ ਬਾਗ ਲੱਗਾ ਉਸ ਟਾਈਮ ਵੀ ਸੰਤ ਸੁੰਦਰ ਸਿੰਘ ਜੀ ਨੇ ਆਪਣੇ ਬੜੇ ਨਜ਼ਦੀਕੀ ਸਿੰਘ ਜਥੇ ਦੇ ਸਿੰਘ ਉਹ ਮੋਰਚੇ ਗੁਰੂ ਕੇ ਬਾਗ ਦੇ ਵਿੱਚ ਭੇਜਦੇ ਰਹੇ ਨੇ। ਉਹਨਾਂ ਵਿੱਚੋਂ ਡਿਟੇਲਸ ਆਉਂਦੀਆਂ ਕਿਹੜੇ ਕਿਹੜੇ ਸਿੰਘਾਂ ਦੇ ਨਾਮ ਨੇ ਉਹ ਸਾਰਾ ਮੈਂ ਸਕਿਪ ਕਰਦਾ ਹੋਇਆ। ਸੰਤ ਕਰਤਾਰ ਸਿੰਘ ਜੀ ਦਾ ਟਾਈਮ ਆਉਂਦਾ, ਉਹ ਉਹਨਾਂ ਦੇ ਦੌਰਾਨ ਟਾਈਮ ਦੇ ਉੱਤੇ ਬੜੀ ਇੰਪੋਰਟੈਂਟ ਗੱਲ ਆ ਸਾਨੂੰ ਸੇਧ ਦੇਣ ਵਾਲੀ, ਮੈਂ ਸ਼ੇਅਰ ਕਰਨੀ ਚਾਹਾਂਗਾ ਸੰਗਤ ਦੇ ਨਾਲ। ਇੰਦਰਾ ਗਾਂਧੀ ਦਾ ਆਗਮਨ ਹੁੰਦਾ ਉੱਥੇ ਇੱਕ ਪ੍ਰੋਗਰਾਮ ਦੇ ਵਿੱਚ 7 ਦਸੰਬਰ 1975 ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦੀ 320 ਵਰੀਗੰਢ ਰੱਖੀ ਜਾਂਦੀ ਆ, ਉਹ ਮਨਾ ਰਹੀ ਹੁੰਦੀ ਸੰਗਤ। ਉਹਦੇ ਵਿੱਚ ਇੱਕ ਦਿਨ ਉਸ ਪ੍ਰੋਗਰਾਮ ਦੇ ਵਿੱਚ ਇੰਦਰਾ ਗਾਂਧੀ ਵੀ ਸ਼ਾਮਲ ਹੁੰਦੀ ਆ। ਉਹਨੂੰ ਦੇਖ ਕੇ ਜਿਹੜੇ ਲੀਡਰ ਸੀਗੇ ਸਟੇਜ ਦੇ ਬੈਠੇ ਹੋਏ, ਗੁਰੂ ਸਾਹਿਬ ਦੇ ਪ੍ਰਕਾਸ਼ ਹੋਏ ਹਨ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਰਾਬਰ ਹੀ ਲੀਡਰ ਬੈਠੇ ਨੇ, ਇੰਦਰਾ ਗਾਂਧੀ ਦੀ ਆਮਦ ਦੇਖ ਕੇ ਕਈ ਝੋਲੀ ਚੁੱਕ ਜੇ ਮੈਂ ਕਹਿ ਲਵਾਂ ਤਾਂ ਕੋਈ ਅੱਥਕਥਨੀ ਨਹੀਂ ਹੋਊਗੀ। ਉਹ ਲੀਡਰ ਉੱਠ ਕੇ ਇੰਦਰਾ ਗਾਂਧੀ ਦੇ ਸਤਿਕਾਰ ਵਜੋਂ ਉੱਠਦੇ ਆ, ਪਰੰਤੂ ਸੰਤ ਜੀ ਬਿਰਾਜਮਾਨ ਰਹਿੰਦੇ ਨੇ, ਸੰਤ ਕਰਤਾਰ ਸਿੰਘ ਜੀ ਬਿਰਾਜਮਾਨ ਰਹਿੰਦੇ ਆ। ਤਾਂ ਇੰਦਰਾ ਆਪਣੇ ਮਨ ਦੇ ਵਿੱਚ ਕੁੜੱਤਣ ਭਰਦੀ ਆ ਵੀ ਉੱਠੇ ਨਹੀਂ ਸੰਤ ਜੀ। ਇੰਦਰਾ ਜਦੋਂ ਬੋਲ ਹਟਦੀ ਆ ਤਾਂ ਸੰਤ ਜੀ ਉਸ ਟਾਈਮ 'ਤੇ ਆਪਣੇ ਵਿਖਿਆਨ ਦੇ ਵਿੱਚ ਜਿਹੜੇ ਬਚਨ ਕਰਦੇ ਆ ਉਹਨੂੰ ਇੰਦਰਾ ਨੂੰ ਦਰਸਾਉਂਦੇ ਆ ਕਿ ਇੰਦਰਾ ਤੂੰ ਪ੍ਰਧਾਨ ਮੰਤਰੀ ਹੋਵੇਂਗੀ ਦੇਸ਼ ਦੀ, ਤੂੰ 100 ਵਾਰ ਪ੍ਰਧਾਨ ਮੰਤਰੀ ਬਣੇ, ਪਰੰਤੂ ਤੂੰ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਨੇ ਤੁਹਾਡੇ 'ਤੇ ਅਹਿਸਾਨ ਕੀਤਾ ਉਹਦਾ ਤੂੰ ਰਿਣ ਨਹੀਂ ਲਾ ਸਕਦੀ। ਦੂਸਰਾ ਸੰਗਤ ਨੂੰ ਉਪਦੇਸ਼ ਦਿੱਤਾ ਕਿ ਜਿਹੜੇ ਸਤਿਕਾਰ ਹੈ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਭ ਤੋਂ ਪਹਿਲਾਂ ਹੈ, ਕਿਉਂਕਿ ਗੁਰੂ ਸਾਹਿਬ ਪ੍ਰਗਟ ਗੁਰਾਂ ਕੀ ਦੇਹ ਨੇ। ਤਾਂ ਜੇ ਅਸੀਂ ਉਹਨਾਂ ਨੂੰ ਉਹ ਦੇਹ ਸਰੂਪ ਸਮਝਦੇ ਹਾਂ, ਆਪਣਾ ਗੁਰੂ ਕਹਿੰਦੇ ਹਾਂ, ਤਾਂ ਗੁਰੂ ਤੋਂ ਉੱਤੋਂ ਕੋਈ ਵਿਅਕਤੀ ਨਹੀਂ ਹੋ ਸਕਦਾ। ਅੱਜ ਵੀ ਅਸੀਂ ਇਸ ਚੀਜ਼ ਨੂੰ ਆਪਣੀ ਲਾਈਫ ਦੇ ਵਿੱਚ ਇੰਪਲੀਮੈਂਟ ਕਰਨਾ ਸਾਡਾ ਬਣਦਾ। ਅਸੀਂ ਵੱਡੇ ਨੂੰ ਦੇਖ ਕੇ, ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਵੱਡਿਆਂ ਨੂੰ ਦੇਖ ਕੇ, ਸਤਿਕਾਰਤ ਸ਼ਖਸੀਅਤਾਂ ਨੂੰ ਦੇਖ ਕੇ ਉੱਠ ਖਲੋਂਦੇ ਹਾਂ, ਪਰੰਤੂ ਇਹ ਸਾਡੀਆਂ ਜਿਹੜੇ ਇਤਿਹਾਸ ਆ ਸਾਡਾ ਸਾਨੂੰ ਕੁਝ ਦੱਸਦਾ। ਸਮਾਂ ਲੰਘਦਾ ਤਾਂ ਸੰਤ ਜਰਨੈਲ ਸਿੰਘ ਜੀ ਹੱਥ ਕਮਾਉਣ ਆਉਂਦੀ ਹੈ ਦਮਦਮੀ ਟਕਸਾਲ ਦੀ, ਤਾਂ ਉਸ ਟਾਈਮ 'ਤੇ ਆਪਾਂ ਸਾਰੇ ਜਾਣਦੇ ਹਾਂ 78 ਦਾ ਕਾਂਡ ਵਰਤਦਾ, ਜਦੋਂ ਉਦੋਂ ਪਹਿਲਾਂ ਐਮਰਜੈਂਸੀ ਹੁੰਦੀ ਹੈ। ਐਮਰਜੈਂਸੀ ਦੇ ਵਿੱਚ ਸੰਤ ਜੀ ਦਾ ਕਿਵੇਂ ਰੋਲ ਰਿਹਾ, ਲੰਮੀ ਕਹਾਣੀ ਹੈ। ਜਸਟ ਮੈਂ ਇਸ਼ਾਰੇ ਮਾਤਰ, ਕਿਉਂਕਿ ਨੌਜਵਾਨ ਪੀੜ੍ਹੀ ਬੈਠੀ ਹੈ, ਮੈਨੂੰ ਖੁਸ਼ੀ ਹੋ ਰਹੀ ਹੈ ਦੇਖ ਕੇ ਬੱਚਿਆਂ ਨੂੰ। ਉਹ SYL ਦਾ ਮੁੱਦਾ, ਪੰਜਾਬ ਦੇ ਪਾਣੀਆਂ ਦਾ ਮੁੱਦਾ, ਪੰਜਾਬੀ ਬੋਲੀ ਦਾ ਮੁੱਦਾ, ਪੰਜਾਬੀ ਇਲਾਕਿਆਂ ਦਾ ਮੁੱਦਾ, ਇਹੋ ਜਿਹੀਆਂ ਮੰਗਾਂ ਜਿਹੜੀਆਂ ਧਰਮ ਯੁੱਧ ਮੋਰਚੇ ਦੇ ਵਿੱਚ ਰੱਖੀਆਂ ਗਈਆਂ ਸੀ। ਮੋਰਚਾ ਜਦੋਂ ਸ਼ੁਰੂ ਹੁੰਦਾ ਇਹ ਮੰਗਾਂ ਪੂਰੀਆਂ ਨਾ ਹੁੰਦੀਆਂ ਦੇਖ ਇੰਦਰਾ ਨੇ ਆਪਣੀ ਜਿਹੜੀ ਸੌੜੀ ਸੋਚ ਦਾ ਪ੍ਰਗਟਾਵਾ ਕਰਨਾ ਚਾਹਿਆ, ਉਹ ਸਾਰਾ ਕਿਵੇਂ ਪਲੈਨ ਹੋਈ, ਇੰਦਰਾ ਦੀ ਜਿਹੜੀ ਉਹ ਸੀਗੀ ਭੂਮਿਕਾ 1984 ਦੇ ਸਾਕੇ ਦੇ ਵਿੱਚ। ਆਪਾਂ ਅੱਜ ਦੇ ਟਾਈਮ ਦੇ ਉੱਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਦੁਆਰਾ ਉਹ ਲੜੀ ਗਈ ਲੜਾਈ ਨੂੰ ਅਸੀਂ ਨਮੋਸ਼ੀ ਦੇ ਲਿਹਾਜ਼ ਨਾਲ ਕਈ ਵਾਰੀ ਪੇਸ਼ ਕਰਦੇ ਹਾਂ, ਪਰੰਤੂ ਖਾਲਸਾ ਜੀ ਮਾਫ਼ ਕਰਨਾ, ਇਹ ਸਾਡਾ ਤੀਜਾ ਘੱਲੂਘਾਰਾ ਸੀਗਾ। ਇਹ ਇੱਕ ਬੜੀ ਮਹਾਨ ਜਿੱਤ ਸੀ ਜਿਸਨੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ, ਵਿਸ਼ਵ ਪੱਧਰ ਦੇ ਉੱਤੇ ਖਾਲਸੇ ਦੇ ਬੋਲਬਾਲੇ ਜਿਹੜੇ ਆ ਉਹ ਕੀਤੇ ਸਨ। ਸੋ ਉਹ ਜਿਹੜਾ 3 ਜੂਨ ਤੋਂ ਲੈ ਕੇ 7 ਜੂਨ ਤੱਕ, 6 ਜੂਨ ਵੀ ਲਿਖਦੇ ਨੇ ਵਿਦਵਾਨ, 7 ਜੂਨ 7ਵਾਂ ਤੱਕ ਵੀ ਗੱਲ ਆਉਂਦੀ ਆ ਵੀ ਕਿਵੇਂ ਭਾਰਤੀ ਸਰਕਾਰ ਨੇ ਇੰਦਰਾ ਦੀ ਹਕੂਮਤ ਦੇ ਅੰਦਰ
ਦਰਬਾਰ ਸਾਹਿਬ ਤੇ ਅਟੈਕ ਕਰਵਾਇਆ, ਉੱਥੇ ਜੋ ਕੁਛ ਵਾਪਰਿਆ ਅਸੀਂ ਬਹੁਤ ਕੁਛ ਸੁਣਦੇ ਪੜ੍ਹਦੇ ਆਏ ਹਾਂ। ਪਰੰਤੂ ਵਿਰਾਟ ਵਰਗੇ ਜਿਹੜੇ ਅਫਸਰ ਸੀਗੇ ਉਹਨਾਂ ਨੇ, ਜਿਨ੍ਹਾਂ ਨੇ ਕਿਹਾ ਸੀਗਾ ਵੀ 2 ਘੰਟਿਆਂ ਦੇ ਵਿੱਚ ਸਾਰੇ ਸਿੰਘ ਬਾਹਰ ਹੋਣਗੇ, ਉਹਨਾਂ ਦੀਆਂ ਜਿਹੜੀਆਂ ਇਹ ਮਨਸੂਬੇ ਸੀਗੇ ਉਹ ਫੇਲ ਹੁੰਦੇ ਦਿਖੇ ਜਦੋਂ ਸੰਤਾਂ ਨੇ ਅਤੇ ਸਾਰੇ ਸ਼ਹੀਦ ਸਿੰਘਾਂ ਨੇ ਇੱਕ ਲੰਮਾ 3-4 ਦਿਨ ਜਿਹੜਾ ਲੰਮਾ ਮੋਰਚਾ ਉਹ ਉੱਥੇ ਬਣਾਈ ਰੱਖਿਆ। ਭਾਰਤੀ ਫੌਜ ਦਾ ਜਿਹੜਾ ਉਹ ਨੁਕਸਾਨ ਜਿੱਥੇ ਹੋਇਆ ਉੱਥੇ ਨਾਲ ਹੀ ਸਾਨੂੰ ਵੀ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ। ਟਕਸਾਲ ਦਾ ਜਿਹੜਾ ਮੁੱਖ ਯੋਗਦਾਨ ਰਿਹਾ ਉਹ ਸੀਗਾ 84 ਤੋਂ ਬਾਅਦ ਜਿਹੜਾ ਇੱਥੇ ਦਿੱਲੀ ਦੇ ਵਿੱਚ ਘਟਨਾਕ੍ਰਮ ਵਾਪਰਿਆ, ਉਹ ਜਿਹੜਾ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ ਇੱਥੇ ਕਤਲੇਆਮ ਹੋਇਆ, ਉਹਦੇ ਵਿੱਚ ਦਿੱਲੀ ਦੇ ਟਕਸਾਲ ਦੇ ਹੀ ਪੜ੍ਹੇ ਹੋਏ ਵਿਦਿਆਰਥੀ ਜਮਨਾ ਦੇ ਪਾਰ ਨਾਨਕ ਸਾਹਿਬ ਜਿਹੜਾ ਆਸ਼ਰਮ ਸੀਗਾ ਉੱਥੇ ਉਹਨਾਂ ਨੇ ਜਿਹੜੀ ਸ਼ਰਨ ਦਿੱਤੀ ਉਹ ਵੀ ਦਮਦਮੀ ਟਕਸਾਲ ਦੀ ਇੱਕ ਵੱਡੀ ਮਤਲਬ ਸੰਕਟ ਕਾਲ ਦੇ ਵਿੱਚ ਦੇਣ ਸੀਗੀ। ਸਮਾਂ ਚੱਲਿਆ ਬਾਬਾ ਠਾਕੁਰ ਸਿੰਘ ਜੀ ਦਾ, ਠਾਕੁਰ ਸਿੰਘ ਜੀ ਨੇ ਜਦੋਂ ਕਮਾਨ ਸਾਂਭੀ ਦਮਦਮੀ ਟਕਸਾਲ ਦੀ ਤਾਂ ਉਸ ਟਾਈਮ 'ਤੇ ਜਿੱਥੇ ਸ਼ਹੀਦ ਸਿੰਘਾਂ ਦੇ ਪਰਿਵਾਰਾਂ ਨੂੰ ਉਹਨਾਂ ਨੇ ਹਰ ਤਰ੍ਹਾਂ ਦੀ ਮਦਦ ਜਿਹੜੀ ਆ ਉਹ ਅਗਵਾਈ ਜਿਹੜੀ ਆ ਉਹ ਦਿੱਤੀ, ਉਹ ਨਾ ਭੁੱਲਣ ਯੋਗ ਹੈ। ਸੋ ਗੁਰੂ ਪਿਆਰੇ ਖਾਲਸਾ ਜੀਓ, ਕਈ ਵਾਰ ਇਸ ਤਰ੍ਹਾਂ ਹੁੰਦਾ ਵੀ ਮਾਫ਼ ਕਰਨਾ ਵਲਵਲੇ ਵੀ ਆਪਣੇ ਵੀ ਹੁੰਦੇ ਆ ਅਤੇ ਲੇਖਕਾਂ ਦਾ ਆਪਾਂ ਦੁਆਰਾ ਜੋ ਆਪਾਂ ਕਿਤਾਬਾਂ ਪੜ੍ਹਦੇ ਹਾਂ ਜੋ ਲਿਖਦੇ ਹਾਂ ਉਹ ਵੀ ਅੰਕਿਤ ਕਰਨਾ ਪੈਂਦਾ, ਪਰੰਤੂ ਪੇਸ਼ਕਾਰੀ ਦੇ ਵਿੱਚ ਹੁਣ ਵਾਰ ਵਾਰ ਵਿਘਨ ਪੈ ਰਹੇ ਨੇ ਤੁਹਾਡੇ ਸਾਹਮਣੇ, ਉਹ ਚੀਜ਼ਾਂ ਪ੍ਰਸਤੁਤ ਕਰਨ ਦੇ ਵਿੱਚ ਕਈ ਵਾਰੀ ਢਿੱਲ ਰਹਿ ਜਾਂਦੀ ਆ। ਜਿਹੜੀ ਸੰਕਟ ਹੈ ਉਹ ਕੇਵਲ ਜੁਝਾਰੂ ਨਹੀਂ, ਮੈਂ ਸਿਰਫ ਕਰੈਕਟ ਪੇਸ਼ ਕਰਨ ਲੱਗਿਆ, ਸੰਕਟ ਹੈ ਦਮਦਮੀ ਟਕਸਾਲ ਨੇ ਜਿਹੜਾ ਸੰਕਟ ਸਿੱਖ ਪੰਥ ਦੀ ਸੰਕਟ ਸਮੇਂ ਦੀ ਅਗਵਾਈ ਕੀਤੀ ਉਹ ਜੁਝਾਰੂ ਤਾਂ ਹੈ ਹੀ ਹੈ, ਬੌਧਿਕ ਸੰਕਟ ਵੀ ਰਿਹਾ ਸਾਡੇ ਦੇ ਉੱਤੇ। ਉਹ ਵੀ ਮਤਲਬ ਇਹ ਪੇਪਰ ਦੇ ਵਿੱਚ ਮੈਂ ਪੱਖ ਛੋਇਆ ਸੀਗਾ ਵੀ ਜਿਹੜਾ ਬੌਧਿਕ ਸੰਕਟ ਗੁਰੂ ਗ੍ਰੰਥ ਸਾਹਿਬ ਦਾ ਟੀਕਾ ਹੁੰਦਾ ਟਰੰਪ ਦੁਆਰਾ ਉਦੋਂ ਕਿਵੇਂ ਮਤਲਬ ਉਹਨੂੰ ਲਿਆ ਜਾਂਦਾ, ਉਸ ਤੋਂ ਬਾਅਦ ਜਿਹੜਾ ਟਕਸਾਲ ਦੀ ਇਹ ਮਹਾਨ ਦੇਣ ਹੈ ਨਿਰਮਲਿਆਂ ਉਦਾਸੀਆਂ ਨੂੰ ਸਿੱਖ ਸੰਗਤਾਂ ਨੇ ਪ੍ਰਵਾਨ ਨਹੀਂ ਸੀ ਕੀਤਾ, ਟਕਸਾਲ ਦੀ ਇਹ ਵੱਡੀ ਦੇਣ ਹੈ ਕਿ ਇਹਨਾਂ ਦੇ ਸਿੰਘ ਬੜੇ ਹੋਏ ਗੁਰਦੁਆਰਿਆਂ ਦੇ ਉੱਤੇ ਅਸਥਾਨਾਂ 'ਤੇ ਜਾ ਕੇ ਉਹਨਾਂ ਨੇ ਸਿੱਖੀ ਪ੍ਰਚਾਰ ਵਿੱਚ ਬਹੁਤ ਅਹਿਮ ਜਿਹੜਾ ਰੋਲ ਹੈ ਉਹ ਨਿਭਾਇਆ ਅਤੇ ਅੱਜ ਵੀ ਇਹ ਨਿਰੰਤਰ ਜਾਰੀ ਹੈ। ਸੋ ਭੁੱਲ ਚੁੱਕ ਦੀ ਖਿਮਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।